प्यारे विद्यार्थियों सत श्री अकाल। सो अज की इस वीडियो के असी कंप्यूटर साइंस जमात अठवीं दे पाठ नंबर 3 इनफॉर्मेशन टेक्नोलॉजी नाल जान पछाण बारे पढ़ांगे, जिस सब तो पहला साढ़े को इस पाठ के जो मुख्य उद्देश हैं, जिस पहला साढ़े को इनफॉर्मेशन टेक्नोलॉजी, वैबसाइट, वैब सर्चिंग, वैब सर्फिंग, ऑनलाइन ऑफलाइन विच अंतर, डाउनलोडिंग, नैट बैंकिंग, ऑनलाइन शॉपिंग, ऑनलाइन रिजल्ट देखना, मोबाइल टेक्नोलॉजी, और लास्ट में असी इस पाठ का जो अभ्यास है या दोहराई है वह करेंगे। सब तो पहले असी इनफॉर्मेशन टेक्नोलॉजी बारे जान लें। इनफॉर्मेशन टेक्नोलॉजी कंप्यूटर हार्डवेयर और सॉफ्टवेयर नाल संबंधित है। इनफॉर्मेशन टेक्नोलॉजी की वरतों डाटा प्रोसैस कर, स्टोर कर, सूचनावां की अदला बदली करने लई इसकी वरतों की जाती है। सो इनफॉर्मेशन टेक्नोलॉजी विच वख वख प्रकार के खेत्र जिमें व्यापारक डाटा, आवाजा, वार्तालापा, फोटो, गतिमान तस्वीर, मल्टीमीडिया प्रेजेंटेशन बारे जानकारी में तैयार कर, सामभन, बदलन अते वर्तन वाली सारी टेक्नोलॉजी शामिल होंगी है। तो अगे हम असी इनफॉर्मेशन टेक्नोलॉजी की लोड़ या जरूरत बारे जान लें, जिस भी साढ़े को सब तो पहला है व्यापार उद्योगों लिए। सो व्यापार उद्योगों में इनफॉर्मेशन टेक्नोलॉजी की वरतों ऑफिस ऑटोमेशन राही रोजाना के काम करवा वधिया उत्पादन करवाने लिए की जाती है। दूसरा है संचार लिए। सो पहला चिट्ठिया लिखिया जाती सन, हूँ ईमेल और चैटिंग की जाती है। सो फैक्स भी संचार टेक्नोलॉजी का सब तो ज़्यादा वरत्या जाने वाला सिस्टम है। इस राही भी एक जगह तो दूजी जगह तक दस्तावेज आसानी नाल फटाफट भेजे जा सकते हैं। तीसरा पॉइंट है सिक्ख्या लई। सो विद्यार्थी इंटरनेट राही ज्ञान विज्ञान की जानकारी हासिल कर सकते हैं और किसी विषय बारे इंटरनेट की मदद नाल उसनू वधिया ढंग नाल समझ भी सकते हैं। चौथा पॉइंट है मनोरंजन लई। जेकर असी मनोरंजन की गल करिए तो इनफॉर्मेशन टेक्नोलॉजी ने मनोरंजन के सारे साधन ही आसान बना दिते हैं। हुण असी अपनी पसंद के म्यूजिक वीडियो और मूवीज़ नू ऑनलाइन ही वेख सकते हैं। पंजवां पॉइंट है ट्रेनिंग या सिखलाई लई। तो स्कूलों में इनफॉर्मेशन टेक्नोलॉजी की वरतों वधिया और आसान ढंग नाल ज्ञान हासिल करने लई की जाती है। इनफॉर्मेशन टेक्नोलॉजी विज्ञान और दवाइयों विच भी मददगार साबित हो रही है। छेवां पॉइंट है साढ़े कोल इंटरनेट लई। इस टेक्नोलॉजी राही पूरे विश्व में वक् वक् जगह पर कंप्यूटर नैटवर्क को टैलीफोन की सहायता नाल आधुनिक संचार लई तैयार किया गया है, जिस दी मदद नाल सूचना और संदेशों को एक थान तो दूजी थान तक बहुत ही घट समय में भेजा जा सकता है। अगे हम असी वैब पेज बारे जाणांगे। सो वैब पेज इंटरनेट पर उपलब्ध एक HTML डॉक्यूमेंट हुंदा है। तो HTML एक भाषा है जिस दे राही असी वैब पेज नूं तैयार करते हैं, जिसनों वैब ब्राउजर द्वारा पढ़िया जाता है। हरेक वैब पेज का अपना वैब एड्रैस हुंदा है, जिस दे राही कोई भी इस तक आसानी नाल पहुँच कर सकता है। वैब पेज विच टैक्सट दे नाल असी ग्राफिक्स, ऑडियो, वीडियो, हाइपरलिंक अते होर सूचना भी जोड़ सकते हैं। सो अगे साढ़े कोल है वैबसाइट। सो वैबसाइट वैब पेजा दे समूह नूं कहिंदे हन। हुणे असी पढ़िया सीगा वी वैब पेज की हुंदा है। सो वैबसाइट वैब पेजा दे समूह नूं कहिंदे हन। एक वैबसाइट विच बहुत सारे वैब पेज होंदे हन अते हर एक वैब पेज विच वख वख तरह की जानकारी होंदी है। सो जदों भी असी कोई वैबसाइट खोलते हैं तो वैबसाइट के मुख पेज नूं होम पेज कहा जाता है, जिस विच कई लिंक दिते गए होंदे हन जिन्हां उपर असी क्लिक करके वैब पेजा नूं खोल सकते हाँ। जिवें तुसीं सज्जे चित्र विच देख पा रहे हो, सब तो पहला एक मेन पेज दिता गया। मेन पेज नाल थले 3 जिहड़े पेजिस है वह जुड़े हुए हैं। तो हर वैबसाइट का एक अपना विलक्षण एड्रैस हुंदा है, जिसनों असी URL जिसका पूरा नाम हुंदा है यूनिवर्सल रिसोर्स लोकेटर कहा जाता है। असी इस URL राही किसी भी वैबसाइट तक पहुँच कर सकते हाँ। अगे हुण असी वैब सर्चिंग बारे जाणांगे। सो सर्चिंग का मतलब हुंदा है इंटरनेट की वरतों करते हुए कुछ लभना। सो वैब सर्चिंग वैब पेजा नूं लभण की एक प्रक्रिया है। वैब सर्च इंजन वह सिस्टम है जो इको जिहे वैब पेजा नूं एक जगह पर इकट्ठा करके रखता है। सो वैब सर्च इंजन दीआं
ਕੁਝ ਮੁੱਖ ਉਦਾਹਰਨਾਂ ਹਨ ਜਿਵੇਂ ਗੂਗਲ, ਯਾਹੂ, ਬਿੰਗ, ਅਲਟਾ ਵਿਸਟਾ ਆਦਿ। ਸੋ ਇਹ ਸਰਚ ਇੰਜਨ ਸਾਨੂੰ ਸੰਬੰਧਿਤ ਵੈਬ ਪੇਜਾਂ ਦੇ ਹਾਈਪਰਲਿੰਕ ਦੀ ਇੱਕ ਸੂਚੀ ਦਿਖਾਉਂਦਾ ਹੈ। ਇਸ ਸੂਚੀ ਵਿੱਚ 100 ਜਾਂ ਇਸ ਤੋਂ ਵੱਧ ਹਾਈਪਰਲਿੰਕ ਹੋ ਸਕਦੇ ਹਨ। ਇਸ ਸੂਚੀ ਨੂੰ ਕਈ ਸਰਚ ਇੰਜਨ ਰਿਜ਼ਲਟ ਪੇਜ ਵਿੱਚ ਵੰਡਿਆ ਜਾਂਦਾ ਹੈ। ਅੱਗੇ ਹੁਣ ਅਸੀਂ ਜਾਣਾਂਗੇ ਵੈਬ ਸਰਫਿੰਗ। ਸੋ ਵੈਬ ਸਰਫਿੰਗ ਤੋਂ ਭਾਵ ਹੈ ਇੰਟਰਨੈਟ ਉੱਤੇ ਆਪਣੇ ਮਨਪਸੰਦ ਵਿਸ਼ੇ ਨੂੰ ਲੱਭਦੇ ਹੋਏ ਇੱਕ ਵੈਬਸਾਈਟ ਤੋਂ ਦੂਜੀ ਵੈਬਸਾਈਟ 'ਤੇ ਜਾਣਾ ਜਾਂ ਇੰਟਰਨੈਟ ਉੱਤੇ ਸਮਾਂ ਬਿਤਾਉਣਾ। ਸੋ ਵੈਬ ਸਰਫਿੰਗ ਬਹੁਤ ਯੂਜ਼ਰ ਲਈ ਸਮਾਂ ਬਿਤਾਉਣ ਦਾ ਸਾਧਨ ਬਣ ਗਿਆ ਹੈ। ਵੈਬ ਸਰਫਿੰਗ ਦੀ ਵਰਤੋਂ ਕਰਦੇ ਹੋਏ ਅਸੀਂ ਵੈਬ ਪੇਜਾਂ 'ਤੇ ਬਣੇ ਹੋਏ ਹਾਈਪਰਲਿੰਕ 'ਤੇ ਕਲਿੱਕ ਕਰਕੇ ਇੱਕ ਪੇਜ ਤੋਂ ਦੂਸਰੇ ਪੇਜ 'ਤੇ ਜਾ ਸਕਦੇ ਹਾਂ। ਅੱਗੇ ਸਾਡੇ ਕੋਲ ਔਨਲਾਈਨ ਅਤੇ ਆਫਲਾਈਨ ਵਿੱਚ ਅੰਤਰ। ਸਭ ਤੋਂ ਪਹਿਲਾਂ ਅਸੀਂ ਔਨਲਾਈਨ ਬਾਰੇ ਜਾਣ ਲੈਂਦੇ ਹਾਂ। ਔਨਲਾਈਨ ਤੋਂ ਭਾਵ ਹੈ ਇੰਟਰਨੈਟ ਨਾਲ ਜੁੜਨਾ ਜਾਂ ਨੈਟਵਰਕ ਤੱਕ ਪਹੁੰਚ ਕਰਨੀ। ਔਨਲਾਈਨ ਰਾਹੀਂ ਅਸੀਂ ਨੈਟਵਰਕ ਵਿੱਚ ਮੌਜੂਦ ਫਾਈਲਾਂ ਜਾਂ ਪ੍ਰੋਗਰਾਮ 'ਤੇ ਕੰਮ ਕਰਦੇ ਹਾਂ ਜੋ ਕਿ ਕਿਸੇ ਸਰਵਰ ਜਾਂ ਵੈਬਸਾਈਟ ਵਿੱਚ ਸਟੋਰ ਕੀਤੀ ਗਈ ਹੋਵੇ। ਦੂਸਰਾ ਸਾਡੇ ਕੋਲ ਹੈ ਆਫਲਾਈਨ। ਆਫਲਾਈਨ ਤੋਂ ਭਾਵ ਹੈ ਇੰਟਰਨੈਟ ਨਾਲ ਨਾ ਜੁੜੇ ਹੋਏ ਹੋਣਾ ਜਾਂ ਨੈਟਵਰਕ ਤੱਕ ਪਹੁੰਚ ਨਾ ਕਰ ਪਾਉਣਾ। ਆਫਲਾਈਨ ਵਿੱਚ ਅਸੀਂ ਸਿਰਫ ਉਹਨਾਂ ਫਾਈਲਾਂ ਜਾਂ ਪ੍ਰੋਗਰਾਮਾਂ ਵਿੱਚ ਹੀ ਕੰਮ ਕਰ ਸਕਦੇ ਹਾਂ ਜੋ ਸਾਡੇ ਕੰਪਿਊਟਰ ਵਿੱਚ ਮੌਜੂਦ ਹੋਵੇ। ਸੋ ਔਨਲਾਈਨ ਦੇ ਵਿੱਚ ਜੋ ਵੀ ਅਸੀਂ ਇਨਫੋਰਮੇਸ਼ਨ ਜਾਂ ਜਾਣਕਾਰੀ ਹਾਸਿਲ ਕਰ ਰਹੇ ਹੁੰਦੇ ਹਾਂ ਉਹ ਸਾਰੀ ਇੰਟਰਨੈਟ ਦੇ ਨਾਲ ਜੁੜ ਕੇ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ। ਜਦਕਿ ਆਫਲਾਈਨ ਦੇ ਵਿੱਚ ਅਸੀਂ ਜੋ ਵੀ ਸੂਚਨਾ ਪ੍ਰਾਪਤ ਕਰ ਰਹੇ ਹੁੰਦੇ ਹਾਂ ਉਹ ਅਸੀਂ ਆਪਣੇ ਕੰਪਿਊਟਰ ਵਿੱਚ ਜੋ ਪਹਿਲਾਂ ਤੋਂ ਫਾਈਲਾਂ ਸਟੋਰ ਨੇ ਉਹਨਾਂ ਰਾਹੀਂ ਅਸੀਂ ਹਾਸਿਲ ਕਰ ਸਕਦੇ ਹਾਂ। ਆਫਲਾਈਨ ਦੇ ਵਿੱਚ ਸਾਡਾ ਕੰਪਿਊਟਰ ਇੰਟਰਨੈਟ ਦੇ ਨਾਲ ਨਹੀਂ ਜੁੜਿਆ ਹੁੰਦਾ। ਅਗਲਾ ਸਾਡੇ ਕੋਲ ਟੋਪਿਕ ਹੈ ਡਾਊਨਲੋਡਿੰਗ। ਸੋ ਡਾਊਨਲੋਡਿੰਗ ਤੋਂ ਭਾਵ ਹੈ ਇੰਟਰਨੈਟ ਨਾਲ ਜੁੜੇ ਹੁੰਦੇ ਹੋਏ ਕੋਈ ਵੀ ਫਾਈਲ, ਚਿੱਤਰ, ਗਾਣਾ, ਵੀਡੀਓ ਜਾਂ ਕਿਸੇ ਹੋਰ ਵਿਸ਼ਾ ਵਸਤੂ ਨੂੰ ਆਪਣੇ ਕੰਪਿਊਟਰ ਜਾਂ ਮੋਬਾਈਲ ਵਿੱਚ ਸੇਵ ਕਰਨ ਦੀ ਪ੍ਰਕਿਰਿਆ ਨੂੰ ਡਾਊਨਲੋਡਿੰਗ ਕਹਿੰਦੇ ਹਾਂ। ਸੋ ਇੰਟਰਨੈਟ ਦੀ ਵਰਤੋਂ ਕਰਦੇ ਹੋਏ ਕਿਸੇ ਵੈਬਸਾਈਟ ਨੂੰ ਆਪਣੇ ਕੰਪਿਊਟਰ ਜਾਂ ਮੋਬਾਈਲ ਉੱਪਰ ਓਪਨ ਕਰਨ ਨੂੰ ਜਾਂ ਖੋਲ੍ਹਣ ਨੂੰ ਵੀ ਡਾਊਨਲੋਡਿੰਗ ਕਹਿੰਦੇ ਹਾਂ। ਸੋ ਡਾਊਨਲੋਡਿੰਗ ਦੇ ਹੋਰ ਉਦਾਹਰਣ ਹਨ ਵੈਬ ਪੇਜ ਖੋਲ੍ਹਣਾ, ਈਮੇਲ ਪ੍ਰਾਪਤ ਕਰਨਾ, ਔਨਲਾਈਨ ਵੀਡੀਓ ਦੇਖਣਾ। ਅੱਗੇ ਸਾਡੇ ਕੋਲ ਨੈੱਟ ਬੈਂਕਿੰਗ। ਨੈੱਟ ਬੈਂਕਿੰਗ ਬੈਂਕਿੰਗ ਦਾ ਉਹ ਸਿਸਟਮ ਹੈ ਜਿਸ ਰਾਹੀਂ ਗਾਹਕ ਇੰਟਰਨੈਟ ਦੀ ਮਦਦ ਨਾਲ ਆਪਣੇ ਖਾਤੇ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦਾ ਹੈ, ਬਿੱਲਾਂ ਦੀ ਅਦਾਇਗੀ ਕਰ ਸਕਦਾ ਹੈ ਅਤੇ ਪੈਸਾ ਕਿਸੇ ਹੋਰ ਵਿਅਕਤੀ ਨੂੰ ਟ੍ਰਾਂਸਫਰ ਵੀ ਕਰ ਸਕਦਾ ਹੈ। ਸੋ ਨੈੱਟ ਬੈਂਕਿੰਗ ਨੂੰ ਇੰਟਰਨੈੱਟ ਬੈਂਕਿੰਗ ਅਤੇ ਔਨਲਾਈਨ ਬੈਂਕਿੰਗ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਨੈੱਟ ਬੈਂਕਿੰਗ ਦੀ ਸੁਵਿਧਾ ਮੁਹੱਈਆ ਕਰਵਾਉਣ ਵਾਲੇ ਬੈਂਕਾਂ ਨੂੰ ਵਰਚੁਅਲ ਸਾਈਬਰ ਨੈੱਟ ਇੰਟਰੈਕਟਿਵ ਬੈਂਕ ਜਾਂ ਵੈਬ ਬੈਂਕ ਵੀ ਕਿਹਾ ਜਾਂਦਾ ਹੈ। ਅੱਗੇ ਹੁਣ ਅਸੀਂ ਔਨਲਾਈਨ ਸ਼ਾਪਿੰਗ ਬਾਰੇ ਜਾਣਾਂਗੇ। ਸੋ ਔਨਲਾਈਨ ਸ਼ਾਪਿੰਗ ਇਲੈਕਟ੍ਰੋਨਿਕ ਵਪਾਰ ਦਾ ਇੱਕ ਤਰੀਕਾ ਹੈ ਜੋ ਕਿ ਉਪਭੋਗਤਾ ਨੂੰ ਇੰਟਰਨੈੱਟ 'ਤੇ ਵੈਬ ਬਰਾਊਜ਼ਰ ਦੀ ਵਰਤੋਂ ਕਰਦੇ ਹੋਏ ਚੀਜ਼ਾਂ ਜਾਂ ਸੇਵਾਵਾਂ ਖਰੀਦਣ ਦੀ ਸੁਵਿਧਾ ਪ੍ਰਦਾਨ ਕਰਦਾ ਹੈ। ਔਨਲਾਈਨ ਸ਼ਾਪਿੰਗ ਰਾਹੀਂ ਅਸੀਂ ਘਰ ਬੈਠੇ ਹੋਏ ਹੀ ਚੀਜ਼ਾਂ ਦੀ ਖਰੀਦ ਕਰ ਸਕਦੇ ਹਾਂ ਅਤੇ ਖਰੀਦਦਾਰੀ ਦੇ ਬਿੱਲ ਦਾ ਭੁਗਤਾਨ ਡੈਬਿਟ ਕਾਰਡ, ਕ੍ਰੈਡਿਟ ਕਾਰਡ, ਨੈੱਟ ਬੈਂਕਿੰਗ ਜਾਂ ਕਿਸੇ ਔਨ ਡਿਲੀਵਰੀ ਰਾਹੀਂ ਵੀ ਕਰ ਸਕਦੇ ਹਾਂ। ਅੱਗੇ ਸਾਡੇ ਕੋਲ ਔਨਲਾਈਨ ਰਿਜ਼ਲਟ ਕਿਵੇਂ ਦੇਖੀਏ। ਸੋ ਇੰਟਰਨੈੱਟ ਦੀ ਵਰਤੋਂ ਕਰਦੇ ਹੋਏ ਅਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦਾ 10ਵੀਂ ਦਾ ਨਤੀਜਾ ਹੇਠ ਲਿਖੇ ਸਟੈਪ ਅਨੁਸਾਰ ਪਤਾ ਕਰ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਵੈਬ ਬਰਾਊਜ਼ਰ ਜਿਵੇਂ ਗੂਗਲ ਕਰੋਮ, ਇੰਟਰਨੈਟ ਐਕਸਪਲੋਰਰ ਜਾਂ ਮੋਜ਼ੀਲਾ ਫਾਇਰਫੌਕਸ ਨੂੰ ਖੋਲ੍ਹੋ। ਉਸ ਤੋਂ ਬਾਅਦ ਐਡਰੈਸ ਬਾਰ ਉੱਤੇ ਵੈਬ ਐਡਰੈਸ ਟਾਈਪ ਕਰੋ ਜਿਵੇਂ ਕਿ www.psev.ac.in। ਜਿਵੇਂ ਕਿ ਸੱਜੇ ਪਾਸੇ ਦੇਖ ਪਾ ਰਹੇ ਹੋ ਇਸ ਤਰ੍ਹਾਂ ਦੇ ਨਾਲ ਜਿਹੜੀ ਵੈਬਸਾਈਟ ਹੈ ਉਹ ਖੁੱਲ ਜਾਵੇਗੀ। ਉਸ ਤੋਂ ਬਾਅਦ ਇਸਦੇ ਰਿਜ਼ਲਟ ਆਪਸ਼ਨ ਉੱਤੇ ਕਲਿੱਕ ਕਰੋ। ਮੈਟ੍ਰੀਕੁਲੇਸ਼ਨ ਐਗਜ਼ਾਮੀਨੇਸ਼ਨ ਰਿਜ਼ਲਟ ਉੱਤੇ ਕਲਿੱਕ ਕਰੋ। ਉਸ ਵਿੱਚ ਆਪਣਾ ਈਅਰ ਆਫ ਐਗਜ਼ਾਮੀਨੇਸ਼ਨ, ਮਤਲਬ ਤੁਸੀਂ ਕਿਸ ਸਾਲ ਵਿੱਚ ਆਪਣੀ 10ਵੀਂ ਜਮਾਤ ਪਾਸ ਕੀਤੀ ਹੈ ਉਹ ਸਾਲ ਟਾਈਪ ਕਰੋ। ਫਾਈਂਡ ਰਿਜ਼ਲਟ 'ਤੇ ਕਲਿੱਕ ਕਰੋ। ਸਾਡਾ ਜਿਹੜਾ ਰਿਜ਼ਲਟ ਹੈ ਉਹ ਸਕਰੀਨ 'ਤੇ ਨਜ਼ਰ ਆਵੇਗਾ। ਅਸੀਂ ਇਸ ਰਿਜ਼ਲਟ ਦਾ ਪ੍ਰਿੰਟ ਵੀ ਲੈ ਸਕਦੇ ਹਾਂ। ਸੋ ਬੱਚੇ ਹੁਣ ਅਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ ਤੋਂ 10ਵੀਂ ਜਾਂ 12ਵੀਂ ਕਲਾਸ ਦਾ ਜਿਹੜਾ ਨਤੀਜਾ ਹੈ ਉਸ ਨੂੰ ਦੇਖਣ ਦੇ ਸਟੈਪਸ ਬਾਰੇ ਸਿੱਖਾਂਗੇ। ਸਭ ਤੋਂ ਪਹਿਲਾਂ ਤੁਸੀਂ ਆਪਣੇ ਕੰਪਿਊਟਰ ਜਾਂ ਮੋਬਾਈਲ ਵਿੱਚ ਜਿਹੜਾ ਵੀ ਤੁਹਾਡੇ
वैब ब्राउजर स्टोर किया हो इंस्टॉल किया हो उसके उपर क्लिक करो। जिमें कि मेरे इस लैपटॉप गूगल क्रोम नाम का एक वैब ब्राउजर है, तो इस पर असी माउस के खब्बे बटन दो बार क्लिक करा, अभी देख पा रहे हो जरा ब्राउजर है ये ओपन हो चुके है। सो इस ब्राउजर का जो एड्रैस बार है ये बार है इसमें एड्रैस बार आखते हैं। इस एड्रैस बार के हम असी पंजाब स्कूल शिक्षा बोर्ड का जो यू आर एल है www.psab.ac.in लिख के असं अपने कीबोर्ड तो एंटर की प्रेस करा। सो एंटर की प्रेस करने के नाल ही तुसी देख पा रहे हो इस विच पंजाब स्कूल शिक्षा बोर्ड की वैबसाइट है ये ओपन हो चुकी है। इस दे उपर जो टैब तुम नज़र आ रहे हैं इहदे विच तुसी रिजल्ट ते क्लिक करो। रिजल्ट ते क्लिक करने तो बाद पंजाब स्कूल एजुकेशन बोर्ड का रिजल्ट पेज ओपन हो गया है। तो इस विच काफ़ी सालों के जो रिजल्ट है वो इस विच नज़र आ रहे हैं। सो जिस भी साल का तुसी रिजल्ट देखना चाहते हो तो उस रिजल्ट से तुम क्लिक कर सकते हो। जिमें मान लो मैं इस विच मैट्रिकुलेशन एग्जामीनेशन रिजल्ट मार्च 2020 देखना चाहता हाँ। तो जिमें ही असं इस पर क्लिक करते हैं अगला साढ़े को मैट्रिकुलेशन एग्जामीनेशन रिजल्ट मार्च 2020 का पेज खुल जाएगा। इस वे जेकर तुम रोल नंबर याद है तो रोल नंबर भर सकते हो, जेकर तुम रोल नंबर नहीं याद तो तुम हेठा में अपना जिस तरह रिजल्ट जानना चाहते हो उसका नाम टाइप कर सकते हो। जिमें मान लो मैं इस टाइप कर रहा हाँ बूटा सिंह, बूटा सिंह लिखने तो बाद जिमें ही असं फाइंड रिजल्ट से क्लिक करा तो इस विच बूटा सिंह के नाम के संबंधित जिन्हें भी नाम हो सारे इस विच आ जाएंगे। सो मान लो इस विच मैं बूटा सिंह कुलवंत सिंह मनजीत कौर मदर नेम इन्हों का मैं रिजल्ट देखना चाहता हाँ। जिमें मैं गैट बटन से क्लिक करा तो तुम देख पा रहे हो इस विच जिहड़ा रिजल्ट है वह नज़र आ रहा है। तो इस रिजल्ट का असी जिहड़ा प्रिंट है वह भी इतों ले सकते हैं। अगे साढ़े को मोबाइल टैक्नोलॉजी, सो मोबाइल टैक्नोलॉजी तो भाव है वह टैक्नोलॉजी जिसने संसार के दूर दराडे इलाकों में संचार का चेहरा पूरी तरह बदल दिता है। अज औसत 7 विचों 6 लोग मोबाइल फोन धारक हैं। सो मोबाइल टैक्नोलॉजी के कुछ मुख्य प्रयोग खेत्र हैं जिमें पहला है सिक्ख्या, दूसरा निरीक्षण और पोलिंग, तीसरा बैंकिंग, चौथा डाटा एनालिसिस। अगे हम असी इनफॉर्मेशन टैक्नोलॉजी जान पछाण पाठ का अभ्यास कर लेंगे जिस सब तो पहले को खाली थावान करो। सो पहली खाली थान या डैश तो भाव है साडा कंप्यूटर इंटरनेट तो डाटा प्राप्त कर रहा है, तो साढ़े को इसके ऑप्शन है अपलोडिंग डाउनलोडिंग सर्फिंग या इन्होंने कोई नहीं। तो साढ़े को सही उत्तर है डाउनलोडिंग तो भाव है साडा कंप्यूटर इंटरनेट तो डाटा प्राप्त कर रहा है। दूसरी खाली थान या वैबसाइटा खोलन समय उस वैबसाइट का जो सब तो पहला वैब पेज खुलता है उसनों डैश कहा जाता है। साढ़े को ऑप्शन है होम पेज वैब पेज मेन पेज या इन्हों कोई नहीं। इसका सही उत्तर है वैबसाइटा खोलन समय उस वैबसाइट का जो सब तो पहला वैब पेज खुलता है उसनों होम पेज कहा जाता है। तीसरी खाली थान डैश का अर्थ है इंटरनेट न जुड़े होना, तो साढ़े को ऑप्शन है ऑफलाइन ऑनलाइन इनलाइन या इन्हों कोई नहीं। तो साढ़े को सही उत्तर है ऑनलाइन का अर्थ है इंटरनेट नाल जुड़े होना। अगे साढ़े को चौथी खाली थान है डैश तो भाव है कि इंटरनेट उत्ते अपनी मनपसंद विषय में लभते हुए एक वैब पेज तो दूजे वैब पेज पर या एक वैबसाइट तो दूजे वैबसाइट पर जाना। साढ़े को ऑप्शन है वैब सर्फिंग वैब सर्चिंग डाउनलोडिंग या उपरोक्त सारे। साढ़े को सही उत्तर है वैब सर्फिंग तो भाव है इंटरनेट उत्ते अपने मनपसंद विषय में लभते हुए एक वैब पेज तो दूजे वैब पेज पर एक वैबसाइट तो दूजे वैबसाइट पर जाना। पंजवीं खाली थान डैश एक इलैक्ट्रॉनिक कमर्स या व्यापार करने का तरीका है जो कि यूजर नूं इंटरनेट पर वैब ब्राउजर की वरतों करते हुए चीज़ा या सेवावान खरीदने की सुविधा प्रदान करता है। तो साढ़े को ऑप्शन है ई कमर्स ईमेल ई गवर्नेंस या मोडम। साढ़े को सही उत्तर है ई कमर्स इलैक्ट्रॉनिक कमर्स या व्यापार करने का तरीका है जो कि यूजर नूं इंटरनेट पर वैब ब्राउजर की वरतों करते हुए चीज़ा या सेवावान खरीदने की सुविधा प्रदान करता है। अगर साढ़े को सही गलत है
ਪਹਿਲਾਂ ਸਾਡੇ ਕੋਲ ਸਹੀ ਗੱਲ ਤਾਂ ਕਿਸੇ ਵੀ ਬੋਰਡ ਜਾਂ ਯੂਨੀਵਰਸਿਟੀ ਦਾ ਰਿਜ਼ਲਟ ਆਨਲਾਈਨ ਦੇਖਿਆ ਜਾ ਸਕਦਾ ਹੈ, ਸਹੀ। ਦੂਸਰਾ ਹੈ ਆਫਲਾਈਨ ਦਾ ਅਰਥ ਹੈ ਇੰਟਰਨੈਟ ਨਾਲ ਜੁੜੇ ਹੋਣਾ, ਤਾਂ ਇਹ ਸਾਡੇ ਕੋਲ ਕੀ ਹੈ? ਗਲਤ। ਤੀਸਰਾ ਹੈ ਵੈਬਸਾਈਟ ਵਿੱਚ ਕੇਵਲ ਇੱਕ ਹੀ ਵੈਬ ਪੇਜ ਹੁੰਦਾ ਹੈ, ਗਲਤ। ਚੌਥਾ ਸਾਡੇ ਕੋਲ ਹੈ ਵੈਬ ਸਰਚ ਵੈਬ ਪੇਜਾਂ ਨੂੰ ਲੱਭਣ ਦੀ ਇੱਕ ਪ੍ਰਕਿਰਿਆ ਹੈ, ਸਹੀ। ਅਗਲਾ ਸਾਡੇ ਕੋਲ ਵੈਬਸਾਈਟ ਦਾ ਆਪਣਾ ਇੱਕ ਵਿਲੱਖਣ ਵੈਬ ਐਡਰੈਸ ਹੁੰਦਾ ਹੈ, ਸਹੀ। ਉਸ ਤੋਂ ਬਾਅਦ ਹੁਣ ਅਸੀਂ ਛੋਟੇ ਉੱਧਰ ਵਾਲੇ ਪ੍ਰਸ਼ਨ ਪੜ੍ਹ ਲੈਂਦੇ ਹਾਂ, ਜਿਸ ਵਿੱਚ ਸਾਡੇ ਕੋਲ ਪਹਿਲਾ ਪ੍ਰਸ਼ਨ ਹੈ ਇਨਫੋਰਮੇਸ਼ਨ ਟੈਕਨੋਲੋਜੀ ਜਾਂ ਸੂਚਨਾ ਤਕਨੀਕ ਕੀ ਹੈ? ਸੋ ਇਨਫੋਰਮੇਸ਼ਨ ਟੈਕਨੋਲੋਜੀ ਕੰਪਿਊਟਰ ਹਾਰਡਵੇਅਰ ਅਤੇ ਸੋਫਟਵੇਅਰ ਨਾਲ ਸੰਬੰਧਿਤ ਟੈਕਨੋਲੋਜੀ ਹੈ। ਇਸ ਨੂੰ IT ਯਾਨੀ ਕਿ ਇਨਫੋਰਮੇਸ਼ਨ ਟੈਕਨੋਲੋਜੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਸ ਦੀ ਵਰਤੋਂ ਸੂਚਨਾਵਾਂ ਨੂੰ ਪ੍ਰੋਸੈਸ ਕਰਨ, ਸਟੋਰ ਕਰਨ ਅਤੇ ਟ੍ਰਾਂਸਫਰ ਕਰਨ ਲਈ ਕੀਤੀ ਜਾਂਦੀ ਹੈ। ਕਿਸੇ ਵੀ ਦੇਸ਼ ਦੀ ਤਰੱਕੀ ਵਿੱਚ ਇਨਫੋਰਮੇਸ਼ਨ ਟੈਕਨੋਲੋਜੀ ਦਾ ਵੱਡਾ ਯੋਗਦਾਨ ਹੁੰਦਾ ਹੈ। ਇਹ ਸਾਡੀ ਜੀਵਨ ਸ਼ੈਲੀ, ਸਿੱਖਣ, ਖੇਡਣ ਅਤੇ ਕੰਮ ਕਰਨ ਦਾ ਤਰੀਕਾ ਬਦਲ ਰਹੀ ਹੈ। ਦੂਸਰਾ ਪ੍ਰਸ਼ਨ ਹੈ ਵੈਬਸਾਈਟ ਕੀ ਹੁੰਦੀ ਹੈ? ਸੋ ਇੱਕ ਹੀ ਡੋਮੇਨ ਨਾਲ ਸੰਬੰਧਿਤ ਇੱਕ ਜਾਂ ਇੱਕ ਤੋਂ ਵੱਧ ਵੈਬ ਪੇਜਾਂ ਦੇ ਸਮੂਹ ਨੂੰ ਵੈਬਸਾਈਟ ਕਿਹਾ ਜਾਂਦਾ ਹੈ। ਵੈਬਸਾਈਟ ਦੇ ਪੇਜ ਆਪਸ ਵਿੱਚ ਹਾਈਪਰਲਿੰਕਾਂ ਦੀ ਮਦਦ ਨਾਲ ਲਿੰਕ ਕੀਤੇ ਜਾਂਦੇ ਹਨ। ਹਰੇਕ ਵੈਬ ਪੇਜ ਦਾ ਇੱਕ ਵਿਲੱਖਣ ਐਡਰੈਸ ਹੁੰਦਾ ਹੈ, ਜਿਸ ਨੂੰ URL ਯਾਨੀ ਕਿ ਯੂਨੀਫਾਰਮ ਰਿਸੋਰਸ ਲੋਕੇਟਰ ਕਿਹਾ ਜਾਂਦਾ ਹੈ। ਵੈਬਸਾਈਟਾਂ ਵਿਚਲੀ ਜਾਣਕਾਰੀ ਦੇਖਣ ਲਈ ਵੈਬ ਬਰਾਊਜ਼ਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅੱਗੇ ਸਾਡੇ ਕੋਲ ਤੀਸਰਾ ਪ੍ਰਸ਼ਨ ਹੈ ਵੈਬ ਸਰਚਿੰਗ ਕੀ ਹੁੰਦੀ ਹੈ? ਸੋ ਸਰਚਿੰਗ ਦਾ ਮਤਲਬ ਹੁੰਦਾ ਹੈ ਕੁਝ ਲੱਭਣਾ। ਵੈਬ ਸਰਚਿੰਗ ਵੈਬ ਪੇਜਾਂ ਨੂੰ ਲੱਭਣ ਦੀ ਇੱਕ ਪ੍ਰਕਿਰਿਆ ਹੈ। ਵੈਬ ਸਰਚ ਇੰਜਨ ਉਹ ਸਿਸਟਮ ਹੈ ਜੋ ਇੱਕੋ ਜਿਹੇ ਵੈਬ ਪੇਜਾਂ ਨੂੰ ਇੱਕ ਜਗ੍ਹਾ 'ਤੇ ਇਕੱਠਾ ਕਰਕੇ ਰੱਖਦਾ ਹੈ। ਸੋ ਵੈਬ ਸਰਚ ਇੰਜਨ ਦੀਆਂ ਕੁਝ ਉਦਾਹਰਨਾਂ ਹਨ ਗੂਗਲ, ਯਾਹੂ, ਬਿੰਗ, ਅਲਟਾ ਵਿਸਟਾ। ਇਹ ਸਰਚ ਇੰਜਨ ਸਾਨੂੰ ਸੰਬੰਧਿਤ ਵੈਬ ਪੇਜਾਂ ਦੇ ਹਾਈਪਰਲਿੰਕ ਦੀ ਇੱਕ ਸੂਚੀ ਦਿਖਾਉਂਦਾ ਹੈ। ਇਸ ਸੂਚੀ ਵਿੱਚ 100 ਜਾਂ ਇਸ ਤੋਂ ਵੱਧ ਹਾਈਪਰਲਿੰਕ ਹੋ ਸਕਦੇ ਹਨ। ਇਸ ਸੂਚੀ ਨੂੰ ਕਈ ਸਰਚ ਇੰਜਨ ਰਿਜ਼ਲਟ ਪੇਜ ਵਿੱਚ ਵੰਡਿਆ ਜਾਂਦਾ ਹੈ। ਅੱਗੇ ਸਾਡੇ ਕੋਲ ਚੌਥਾ ਪ੍ਰਸ਼ਨ ਹੈ ਆਨਲਾਈਨ ਅਤੇ ਆਫਲਾਈਨ ਬਾਰੇ ਦੱਸੋ। ਸਭ ਤੋਂ ਪਹਿਲਾਂ ਅਸੀਂ ਆਨਲਾਈਨ ਬਾਰੇ ਜਾਣ ਲੈਂਦੇ ਹਾਂ। ਆਨਲਾਈਨ ਤੋਂ ਭਾਵ ਹੈ ਇੰਟਰਨੈਟ ਨਾਲ ਜੁੜਨਾ ਜਾਂ ਨੈਟਵਰਕ ਤੱਕ ਪਹੁੰਚ ਕਰਨੀ। ਆਨਲਾਈਨ ਰਾਹੀਂ ਅਸੀਂ ਨੈਟਵਰਕ ਵਿੱਚ ਮੌਜੂਦ ਫਾਈਲਾਂ ਜਾਂ ਪ੍ਰੋਗਰਾਮ ਦੇ ਕੰਮ ਕਰਦੇ ਹਾਂ ਜੋ ਕਿ ਕਿਸੇ ਸਰਵਰ ਜਾਂ ਵੈਬਸਾਈਟ ਵਿੱਚ ਸਟੋਰ ਕੀਤੇ ਗਏ ਹੋਣ। ਦੂਸਰਾ ਹੈ ਆਫਲਾਈਨ। ਆਫਲਾਈਨ ਤੋਂ ਭਾਵ ਹੈ ਇੰਟਰਨੈਟ ਨਾਲ ਨਾ ਜੁੜੇ ਹੋਏ ਹੋਣਾ ਜਾਂ ਨੈਟਵਰਕ ਤੱਕ ਪਹੁੰਚ ਨਾ ਕਰ ਪਾਉਣਾ। ਆਫਲਾਈਨ ਵਿੱਚ ਅਸੀਂ ਸਿਰਫ ਉਹਨਾਂ ਫਾਈਲਾਂ ਜਾਂ ਪ੍ਰੋਗਰਾਮਾਂ ਵਿੱਚ ਕੰਮ ਕਰ ਸਕਦੇ ਹਾਂ ਜੋ ਸਾਡੇ ਕੰਪਿਊਟਰ ਵਿੱਚ ਮੌਜੂਦ ਹੋਵੇ। ਅੱਗੇ ਵੱਡੇ ਉੱਤਰ ਵਾਲੇ ਪ੍ਰਸ਼ਨ ਹੈ, ਇਸ ਵਿੱਚ ਪਹਿਲਾ ਪ੍ਰਸ਼ਨ ਹੈ ਇਨਫੋਰਮੇਸ਼ਨ ਟੈਕਨੋਲੋਜੀ ਦੀ ਜ਼ਰੂਰਤ ਦੀ ਵਿਆਖਿਆ ਕਰੋ। ਸੋ ਇਸ ਵਿੱਚ ਸਾਡੇ ਕੋਲ ਪਹਿਲਾ ਹੈ ਵਪਾਰ ਅਤੇ ਉਦਯੋਗਾਂ ਲਈ। ਸੋ ਵਪਾਰ ਅਤੇ ਉਦਯੋਗਾਂ ਵਿੱਚ ਕੰਮਕਾਰ ਨੂੰ ਸੌਖਾ ਕਰਨ ਲਈ ਇਨਫੋਰਮੇਸ਼ਨ ਟੈਕਨੋਲੋਜੀ ਦੀ ਜ਼ਰੂਰਤ ਪੈਂਦੀ ਹੈ। ਦੂਸਰਾ ਹੈ ਘਰਾਂ ਵਿੱਚ। ਘਰਾਂ ਵਿੱਚ ਸਿੱਖਿਆ, ਸੰਚਾਰ ਅਤੇ ਮਨੋਰੰਜਨ ਲਈ ਇਨਫੋਰਮੇਸ਼ਨ ਟੈਕਨੋਲੋਜੀ ਦੀ ਲੋੜ ਪੈਂਦੀ ਹੈ। ਤੀਸਰਾ ਹੈ ਸਿਖਲਾਈ ਲਈ। ਸਕੂਲਾਂ, ਕਾਲਜਾਂ ਅਤੇ ਹੋਰ ਵੱਖ ਵੱਖ ਖੇਤਰਾਂ ਵਿੱਚ ਸਿਖਲਾਈ ਪ੍ਰਾਪਤ ਕਰਨ ਲਈ ਇਨਫੋਰਮੇਸ਼ਨ ਦੀ ਟੈਕਨੋਲੋਜੀ ਦੀ ਵਰਤੋਂ ਕੀਤੀ ਜਾਂਦੀ ਹੈ। ਅੱਗੇ ਅਸੀਂ ਹੁਣ ਦੂਸਰਾ ਪ੍ਰਸ਼ਨ ਪੜ੍ਹ ਲੈਂਦੇ ਹਾਂ। ਆਨਲਾਈਨ ਰਿਜ਼ਲਟ ਦੇਖਣ ਦੇ ਸਟੈਪ ਲਿਖੋ। ਸੋ ਆਨਲਾਈਨ ਰਿਜ਼ਲਟ ਦੇਖਣ ਦੇ ਤਰੀਕਿਆਂ ਵਿੱਚ ਸਾਡੇ ਕੋਲ ਪਹਿਲਾ ਸਟੈਪ ਹੈ ਵੈਬ ਬਰਾਊਜ਼ਰ ਜਿਵੇਂ ਕਿ ਗੂਗਲ ਕਰੋਮ, ਇੰਟਰਨੈਟ ਐਕਸਪਲੋਰਰ ਜਾਂ ਮੋਜ਼ਿਲਾ ਫਾਇਰਫੌਕਸ ਨੂੰ ਖੋਲ੍ਹੋ। ਐਡਰੈਸ ਬਾਰ ਉੱਤੇ ਵੈਬ ਐਡਰੈਸ ਟਾਈਪ ਕਰੋ ਜਿਵੇਂ ਕਿ www.pseb.ac.in ਅਤੇ ਐਂਟਰ ਕੀ ਦਬਾਓ। ਤੀਸਰਾ ਹੈ ਰਿਜ਼ਲਟ ਆਪਸ਼ਨ ਉੱਤੇ ਕਲਿੱਕ ਕਰੋ। ਚੌਥਾ ਹੈ ਮੈਟ੍ਰਿਕੁਲੇਸ਼ਨ ਐਗਜ਼ਾਮੀਨੇਸ਼ਨ ਰਿਜ਼ਲਟ ਉੱਤੇ ਕਲਿੱਕ ਕਰੋ। ਉਸ ਤੋਂ ਬਾਅਦ ਈਅਰ ਆਫ ਐਗਜ਼ਾਮੀਨੇਸ਼ਨ ਵਿੱਚ ਸਾਲ ਦੀ ਚੋਣ ਕਰੋ। ਲਾਸਟ ਹੈ ਫਾਇੰਡ ਰਿਜ਼ਲਟ ਉੱਤੇ ਕਲਿੱਕ ਕਰੋ। ਸਾਡਾ ਰਿਜ਼ਲਟ ਸਕਰੀਨ 'ਤੇ ਨਜ਼ਰ ਆਵੇਗਾ, ਅਸੀਂ ਇਸ ਰਿਜ਼ਲਟ ਦਾ ਪ੍ਰਿੰਟ ਵੀ ਲੈ ਸਕਦੇ ਹਾਂ। ਸੋ ਅੱਗੇ ਸਾਡੇ ਕੋਲ ਤੀਸਰਾ ਪ੍ਰਸ਼ਨ ਹੈ ਮੋਬਾਈਲ ਟੈਕਨੋਲੋਜੀ ਉੱਪਰ ਨੋਟ ਲਿਖੋ। ਸੋ ਮੋਬਾਈਲ ਟੈਕਨੋਲੋਜੀ ਦਾ ਭਾਵ ਹੈ ਉਹ ਟੈਕਨੋਲੋਜੀ ਜਿਸ ਨੇ ਸੰਸਾਰ ਦੇ ਦੂਰ ਦੁਰਾਡੇ ਇਲਾਕਿਆਂ ਵਿੱਚ ਸੰਚਾਰ ਦਾ ਚਿਹਰਾ ਪੂਰੀ ਤਰ੍ਹਾਂ ਬਦਲ ਦਿੱਤਾ ਹੈ। ਅੱਜ ਔਸਤਨ 7 ਵਿੱਚੋਂ 6 ਲੋਕ ਮੋਬਾਈਲ ਫੋਨ ਧਾਰਕ ਹਨ। ਸੋ ਮੋਬਾਈਲ ਟੈਕਨੋਲੋਜੀ ਦੇ ਕੁਝ ਮੁੱਖ ਪ੍ਰਯੋਗ ਖੇਤਰ ਹਨ। ਪਹਿਲਾ ਸਿੱਖਿਆ, ਦੂਸਰਾ ਨਿਰੀਖਣ ਅਤੇ ਪੋਲਿੰਗ, ਤੀਸਰਾ ਬੈਂਕਿੰਗ, ਲਾਸਟ ਸਾਡੇ ਕੋਲ ਡਾਟਾ ਐਨਾਲਿਸਿਸ। ਚੌਥਾ ਪ੍ਰਸ਼ਨ ਹੈ ਆਨਲਾਈਨ ਸ਼ਾਪਿੰਗ ਸੰਬੰਧੀ ਵਿਆਖਿਆ ਕਰੋ। ਸੋ ਆਨਲਾਈਨ ਸ਼ਾਪਿੰਗ ਇਲੈਕਟ੍ਰੋਨਿਕ ਵਪਾਰ ਦਾ ਇੱਕ ਤਰੀਕਾ ਹੈ ਜੋ ਕਿ ਉਪਭੋਗਤਾ ਨੂੰ ਇੰਟਰਨੈਟ ਅਤੇ ਵੈਬ ਬਰਾਊਜ਼ਰ ਦੀ ਵਰਤੋਂ ਕਰਦੇ ਹੋਏ ਚੀਜ਼ਾਂ ਜਾਂ ਸੇਵਾਵਾਂ ਖਰੀਦਣ ਦੀ ਸੁਵਿਧਾ ਪ੍ਰਦਾਨ ਕਰਦਾ ਹੈ। ਆਨਲਾਈਨ ਸ਼ਾਪਿੰਗ ਰਾਹੀਂ ਅਸੀਂ ਘਰ ਬੈਠੇ ਹੀ ਚੀਜ਼ਾਂ ਦੀ ਖਰੀਦ ਕਰ ਸਕਦੇ ਹਾਂ ਅਤੇ ਖਰੀਦਾਰੀ ਦੇ ਮੁੱਲ ਦਾ ਭੁਗਤਾਨ ਆਪਣੇ ਡੈਬਿਟ ਕਾਰਡ, ਕ੍ਰੈਡਿਟ ਕਾਰਡ, ਨੈੱਟ ਬੈਂਕਿੰਗ ਜਾਂ ਕੈਸ਼ ਔਨ ਡਿਲੀਵਰੀ ਰਾਹੀਂ ਵੀ ਕਰ ਸਕਦੇ ਹਾਂ। ਅੱਗੇ ਸਾਡੇ ਕੋਲ ਪੰਜਵਾਂ ਪ੍ਰਸ਼ਨ ਹੈ ਨੈੱਟ ਬੈਂਕਿੰਗ ਕੀ ਹੈ ਵਿਆਖਿਆ ਕਰੋ।
ਸੋ ਨੈੱਟ ਬੈਂਕਿੰਗ ਨੂੰ ਆਨਲਾਈਨ ਬੈਂਕਿੰਗ ਵੀ ਕਿਹਾ ਜਾਂਦਾ ਹੈ। ਨੈੱਟ ਬੈਂਕਿੰਗ ਨੇ ਬੈਂਕਾਂ ਵਿੱਚ ਕੰਮਕਾਜ ਦਾ ਤਰੀਕਾ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ ਹੈ। ਨੈੱਟ ਬੈਂਕਿੰਗ ਰਾਹੀਂ ਅਸੀਂ ਇੰਟਰਨੈਟ ਦੀ ਵਰਤੋਂ ਕਰਦੇ ਹੋਏ ਬੈਂਕਾਂ ਨਾਲ ਸੰਬੰਧਿਤ ਕਈ ਕੰਮਕਾਜ ਘਰ ਬੈਠੇ ਹੀ ਕਰ ਸਕਦੇ ਹਾਂ। ਉਦਾਹਰਣ ਲਈ ਨੈੱਟ ਬੈਂਕਿੰਗ ਦੀ ਵਰਤੋਂ ਨਾਲ ਅਸੀਂ ਆਪਣੇ ਬੈਂਕ ਖਾਤੇ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ, ਪੈਸੇ ਟ੍ਰਾਂਸਫਰ ਕਰ ਸਕਦੇ ਹਾਂ ਅਤੇ ਬਿੱਲ ਵੀ ਭਰ ਸਕਦੇ ਹਾਂ ਆਦਿ। ਸੋ ਬੱਚਿਓ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਤੁਹਾਨੂੰ ਇਸੇ ਤਰ੍ਹਾਂ ਨਾਲ ਬਾਕੀ ਪਾਰਟ ਦੀਆਂ ਵੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਧੰਨਵਾਦ।